बाबूशाही टाइम्स सब का स्वागत है। मैं बलजीत बल्ली, एडिटर बाबूशाही.com, बाबूशाही नेटवर्क। साढ़े नाल इस वेले ने राणा गुरजीत सिंह, पंजाब के कैबिनेट मंत्री, उन्हां नाल गलबात करदे आ। कल जो कुछ घटनाक्रम होया पंजाब दे विच प्रधानमंत्री दी फेरी समय, उस बारे इन्हां नाल गलबात करदे आ। राणा जी, सति श्री अकाल, स्वागत। सति श्री अकाल जी, बली बली जी। कल जो प्रधानमंत्री दी फेरी मौके उन्हां दी जिहड़ी रुकावट पई, उस बारे थोड़ा की ख्याल है? देखो जी, बहुत मंदभागा देश दा प्रधानमंत्री आवे जी, ते इहो जी घटना वापरे, ते मैं समझदा साडे सारिआं लई शर्मनाक है जी। इह नहीं होनी चाहीदी सी जी, और इहदा जिम्मेवार मैं होम मिनिस्टर पंजाब और डीजीपी पंजाब नूं ठहराउणा जी, उन्हां दोनों कल्यां नूं नहीं जी। मैं सेंट्रल एजेंसीज नूं भी पुछना चाहुंदा जी कि उन्हां ने की होमवर्क कीता और की बी ए ए अल्टरनेटिव रूट जिहनूं बी रूट कहिंदे आ, हां जी हां जी, ओहदे बारे सोचिआ कि दोनों रूट जाम कर दित्ते, इहदे ते इनकुआइरी होनी चाहीदी आ। और साडा फर्ज बणदा सी कि देश दा प्रधानमंत्री होवे, ओह किसे वी पार्टी दा होवे, ओह साडा प्रधानमंत्री आ। मेरा प्रधानमंत्री मैं कहांगा मोदी, कुछ कोई माड़ी गल नहीं, मेरे मुल्क दा है तां मेरा आ जी। मैं कांग्रेस च आ, कांग्रेस च रहना, मैं कोई मोदी साहब की बोली नहीं बोल रहा। बिल्कुल ठीक है, ठीक। मैं कांग्रेस ही रहना, कांग्रेस ही आ मेरा। मैं समझता कि बहुत तो यूपी तो जानते ही, उतो कांग्रेस ही है। हाँ जी, हाँ जी। तो मैं कहना चाहना बली जी, हाँ जी, कि प्रधानमंत्री की फेरी का जरा लैप्स होया माड़ी गल आ, साडे हित च चंगी नहीं गल। लेकिन एट द सेम टाइम ये सेंट्रल दी एजेंसीज भी बराबर दी है जिम्मेवार है, इतने प्रोब कर लो कसूर के दा है। सीएम और चन्नी, एक मिनट जी, चन्नी साहब का बाद च देखते हैं। मैं पहला मेरे प्रधानमंत्री आ रहे थे इतने प्रोजेक्ट का उद्घाटन करने लिए, नुकसान के दा होया? हाँ जी, हाँ जी, किसान ने विरोध किया, किसान का राइट है जी, कोई भी बंदा किसी का विरोध कितने भी कर सकता। हाँ, वो तो किसान की गल नहीं, गल तो मैनेजमेंट की आ। बी रूट क्यों नहीं चूज किया? कलैरिटी आपस मीटिंग क्यों नहीं की? ये मीटिंग कीतियां तो होम मिनिस्टर साहब दसन सारे किता किता होया जी। उहदे बाद मैं कहना चाहना, वो आ रहे सी इत्थे प्रोजेक्ट दे उद्घाटन करन लई, दो मेन सड़क, वड्डे प्रोजेक्ट सी, दो मेन सड़क और उहदे बाद दो हॉस्पिटल और बड़े कम सके जिन्हां दे उन्हां नूं उद्घाटन कर रहे सी। हां जी, हां जी। एंड प्रधानमंत्री हैज ऑल दी राइट, भावे स्टेट गवर्नमेंट ने कहा कि असीं उन्हां नूं दो प्रोजेक्ट मिले, तो स्टेट गवर्नमेंट हैज दी राइट टू चूज कि कित्थों ਕਿੱਥੇ ਇਹ ਲਾਏ ਜਾਣਗੇ ਜਿਹੜੇ ਦੋ ਹਾਸਪਿਟਲ ਆ, ਕਿਉਂਕਿ ਦੁਆਬੇ ਦਾ ਹਮੇਸ਼ਾ ਵਿਤਕਰਾ ਹੋਇਆ ਪਾਰਟੀਸ਼ਨ ਤੋਂ ਬਾਅਦ। ਅੱਜ ਤਾਈ ਕੋਈ ਸਾਡੇ ਕੋਲ ਮੈਡੀਕਲ ਕਾਲਜ ਨਹੀਂ, ਸੋ ਦੋਵੇਂ ਮੈਡੀਕਲ ਕਾਲਜ ਹੈ ਹੁਸ਼ਿਆਰਪੁਰ ਤੇ ਕਪੂਰਥਲੇ ਦਿੱਤੇ ਗਏ, ਉਹ ਹੁਣ ਕਦੋਂ ਲੱਗਣਗੇ, ਕਦੋਂ ਉਦਘਾਟਨ ਹੋਏਗਾ? ਨੁਕਸਾਨ ਤੇ ਹੋਇਆ ਨਾ ਸਾਡਾ, ਬਿਲਕੁਲ ਹੋਇਆ। ਔਰ ਉਹਦੇ ਇਲਾਵਾ ਮੈਂ ਇਹ ਕਹਿੰਦਾ ਕਿ ਗੱਲ ਇੱਥੇ ਨੀ ਮੁੱਕਦੀ, ਗੱਲ ਹੈ ਕਿ ਦੇਸ਼ ਦਾ ਪੰਜਾਬ ਬੜੀ ਸਟ੍ਰੈਟੇਜਿਕਲੀ ਬੜੀ ਇੰਪੋਰਟੈਂਟ ਸਟੇਟ ਆ ਇਸ ਮੁਲਕ ਲਈ। ਔਰ ਪੰਜਾਬ ਦੀ ਜੇ ਗੱਲ ਕਰਾਂ ਤੇ ਪ੍ਰਧਾਨਮੰਤਰੀ ਜੀ ਆ ਰਹੇ ਸੀਗੇ ਤੇ ਸਾਡੇ ਹੁਣ ਖਜ਼ਾਨੇ ਦਾ ਤੁਹਾਨੂੰ ਪਤਾ, ਦੂਜੇ ਬੰਨੇ ਦੇਖੋ ਟੈਕਨੀਕਲ ਯੂਨੀਵਰਸਿਟੀ ਮਹਿਕਮਾ ਮੇਰੇ ਕੋਲ, ਅਸੀਂ ਤਾਂ ਦੋ ਯੂਨੀਵਰਸਿਟੀਆਂ ਲਈ ਪੈਸੇ ਵੀ ਪ੍ਰਧਾਨ ਮੰਤਰੀ ਨੂੰ ਮੰਗੇ ਨੇ ਕਿ ਸਾਡੀ ਗੁਰਦਾਸਪੁਰ ਯੂਨੀਵਰਸਿਟੀ ਬਣਾਉਣੀ ਆ, ਸਾਡੀ ਫਿਰੋਜ਼ਪੁਰ ਯੂਨੀਵਰਸਿਟੀ ਬਣਾਉਣੀ ਆ, ਇਹਨਾਂ ਲਈ ਸਿਰਫ ਤੁਸੀਂ ਸਾਨੂੰ ਪੈਸੇ ਦਿਓ ਤਾਂ ਕਿ ਅਸੀਂ ਉਹ ਇਨਫਰਾਸਟ੍ਰਕਚਰ, ਉਹ ਬੱਚਿਆਂ ਦੀ ਤਾਲੀਮ ਲਈ ਉਹ ਸਾਰਾ ਕੁਛ ਕਰ ਸਕੀਏ। ਮੈਂ ਇਹ ਕਹਿਣਾ ਚਾਹੁੰਦਾ ਕਿ ਵੀ ਜਿੱਥੇ ਇਹ ਗੱਲਾਂ ਸੀਗੀਆਂ ਉੱਥੇ ਮੈਂ ਪੰਜਾਬ ਦੀ ਪਿਕਚਰ ਪੇਂਟ ਕਰਨੀ ਚਾਹੁੰਦਾ ਜੋ ਆਉਣ ਵਾਲਾ ਭਵਿੱਖ ਹੈ। ਹਾਂਜੀ ਜੀ, ਦੇਖੋ ਪਾਣੀ ਥੱਲੇ ਜਾ ਰਿਹਾ, ਇਹ ਮਹਿਕਮਾ ਮੇਰੇ ਕੋਲ ਆ, ਇਹ ਤੇ ਰਿਪੋਰਟ ਮੈਂ ਤਿਆਰ ਕੀਤੀ, 300 ਫੁੱਟ ਤਾਈ ਪਾਣੀ ਅਸੀਂ ਹੋਰ 2-4 ਸਾਲ ਤਾਈ ਖਤਮ ਕਰ ਦੇਣਾ, ਔਰ 300 ਤੋਂ 600 ਵਾਲੇ ਨੂੰ ਟੱਕ ਲਾ ਤਾ, 17% ਸਾਡੇ ਟੂਵੈਲ 300 ਫੁੱਟ ਤੋਂ ਥੱਲੇ ਨੇ, ਔਰ 600 ਫੁੱਟ ਦਾ ਜਿਹੜਾ ਪਾਣੀ ਸਾਨੂੰ ਦਿਸ ਰਿਹਾ ਉਹ ਜਿੱਦਾਂ ਜਿੱਦਾਂ ਥੱਲੇ ਜਾਏਗਾ, ਜੇ 6-7 ਹਜ਼ਾਰ ਕਰੋੜ ਦੀ ਜਿਹੜੀ ਬਿਜਲੀ ਦੀ ਖਪਤ ਹੋ ਰਹੀ ਹੈ ਐਗਰੀਕਲਚਰ ਸੈਕਟਰ, ਇਹ ਜਿਹੜਾ ਸਾਡਾ ਪਾਣੀ ਆ ਇਹਨੂੰ 7,000 ਕਰੋੜ ਰੁਪਏ ਅਸੀਂ ਐਗਰੀਕਲਚਰ ਸੈਕਟਰ ਨੂੰ
ਬਿਜਲੀ ਦੀ ਸਬਸਿਡੀ ਦਿੰਦੇ ਹਾਂ। ਇਹ ਜੇ 100 ਫੁੱਟ ਹੋਰ ਚਲੇ ਗਿਆ ਅਸੀਂ 10,000 ਤੇ ਆ ਜਾਂਗੇ, 200 ਫੁੱਟ ਚਲੇ ਗਿਆ ਅਸੀਂ 15,000 ਤੇ ਆ ਜਾਂਗੇ। ਮੋਟਰਾਂ ਵੱਡੀਆਂ ਕਰਨੀਆਂ ਪੈਣੀਆਂ, ਖਪਤ ਵੱਧੂਗੀ। ਇੱਕ ਦਿਨ 25 ਸਾਲਾਂ ਚ ਸਾਡੇ ਕੋਲ 600 ਫੁੱਟ ਤੇ ਪਾਣੀ ਨੀ ਬਚੇਗਾ, ਫਿਰ ਪੰਜਾਬ ਰੇਗਿਸਤਾਨ ਹੋ ਜਾਏਗਾ। ਡੈਂਸਲੀ ਪੋਪੂਲੇਟ ਸਾਡੀ ਸੂਬਾ, ਅਗਰੈਸਿਵ ਲੋਕ ਨੇ, ਪਾਕਿਸਤਾਨ ਨਾਲ ਆ। ਅੱਜ ਭਾਰਤ ਸਰਕਾਰ ਨੂੰ ਤੇ ਸਾਡੇ ਪ੍ਰਧਾਨ ਮੰਤਰੀ ਨੂੰ ਸਾਡੇ ਬਾਰੇ ਸੋਚਣਾ ਚਾਹੀਦਾ ਕਿ ਇਹਨਾਂ ਦਾ ਪਾਣੀ ਕਿਵੇਂ ਬਚਾਵਾਂ ਮੈਂ। ਸਾਨੂੰ ਸਾਰੇ ਪੰਜਾਬ ਚ ਟ੍ਰਿਪ ਲਾਉਣੀ ਚਾਹੀਦੀ ਆ। 50% ਸਾਡੀ ਪਾਣੀ ਦੀ ਖਪਤ ਹੋ ਜਾਏ ਤਾਂ ਪੰਜਾਬ ਨਹੀਂ ਮਰਦਾ, ਪੰਜਾਬ ਦੀ ਖੇਤੀ ਤਰੱਕੀ ਕਰੇਗੀ, ਪੰਜਾਬ ਦਾ ਕਿਸਾਨ ਖੁਸ਼ਹਾਲ ਹੋਏਗਾ। ਇੰਨਾ ਹੀ ਕਾਫੀ ਨਹੀਂ ਆ, ਸਮੁੰਦਰ ਤੋਂ ਅਸੀਂ ਦੂਰ ਹੈ 1500 ਕਿਲੋਮੀਟਰ, 4-5 ਰੁਪਏ ਕਿਲੋ ਦਾ ਕਿਰਾਇਆ। ਤੇ ਇੰਡਸਟਰੀਲਾਈਜੇਸ਼ਨ ਹੋਣੀ ਬੜੀ ਜ਼ਰੂਰੀ ਆ। ਜਿੱਦਾਂ ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ, ਉੱਤਰਾਖੰਡ ਨੂੰ ਦਿੱਤਾ, ਅੱਜ ਨਾਰਥ ਈਸਟਰਨ ਰੀਜਨ ਨੂੰ ਤੁਸੀਂ ਉਹਨਾਂ ਨੂੰ ਟੈਕਸ ਬੈਨੀਫਿਟ ਦਿੱਤੇ ਹੋ, ਸੈਂਟਰ ਦੀ ਜ਼ਰੂਰੀ ਹੈ, ਚਾਹੇ GST ਆ, ਸੈਂਟਰ ਸ਼ੁਡ ਕਮ ਫਾਰਵਰਡ। ਇੱਥੇ ਇੰਡਸਟਰੀਲਾਈਜੇਸ਼ਨ ਹੋਵੇ, ਯੂਥ ਇੰਪਲੋਈ ਹੋਵੇ, ਦੇਰ ਇਜ਼ ਨੋ ਪ੍ਰੋਬਲਮ ਇਨ ਪੰਜਾਬ। ਪੰਜਾਬ ਤਾਂ ਇਹਨਾਂ ਦਾ ਸੀਨਾ ਆ, ਜਿਹੜਾ ਗੋਲੀਆਂ ਖਾਊਗਾ, ਖਾਧਾ ਰਿਹਾ ਅਨਾਜ ਸਾਰਾ ਮੁਲਕ ਦਾ ਢਿੱਡ ਭਰਿਆ। ਬਿਲਕੁਲ ਠੀਕ। ਸੋ ਮੇਰੀ ਸੋਚ ਤਾਂ ਇਹ ਆ, ਛੋਟੀਆਂ ਗੱਲਾਂ ਜਨਾਬ ਪੈ ਕੇ ਪੰਜਾਬ ਨੂੰ ਯਾਰ ਇੱਕ ਪ੍ਰਧਾਨ ਮੰਤਰੀ ਵੀ ਰੋਜ਼ ਰੋਜ਼ ਨਹੀਂ ਬੰਦਾ ਬਣਦਾ, ਇਹ ਦੂਜੀ ਟਰਮ ਹੈ ਪ੍ਰਧਾਨ ਮੰਤਰੀ ਸਾਹਿਬ ਦੀ। ਮੈਂ ਇਹਨਾਂ ਤੋਂ ਡਿਮਾਂਡ ਕਰਾਂਗੇ ਕਿ ਮੇਰੀ ਜਿਹੜੀ ਡਿਮਾਂਡ ਹੈ ਤੇ ਵਿਚਾਰ ਕਰ। ਠੀਕ ਹੈ। ਇੱਥੇ ਜਿਹੜੀ ਮੈਂ ਗੱਲ ਕਰ ਰਿਹਾ ਸੀ ਵੀ CM ਚੰਨੀ ਹੋਰਾਂ ਨੇ ਇਹ ਕਿਹਾ ਕਿ ਸਾਡਾ ਪੱਧਰ ਤੇ ਕੋਈ ਲੈਪਸ ਨਹੀਂ ਸੀਗਾ, ਤੇ ਫਿਰ ਉਹਨਾਂ ਦੀ ਗੱਲ ਸਹੀ ਹੋਏਗੀ। ਲੇਕਿਨ ਮੈਂ ਤਾਂ ਆਪਣੇ ਵਿਊਜ਼ ਦੇ ਰਿਹਾ, ਪ੍ਰਧਾਨ ਆਪਣੇ ਚੀਫ ਮਿਨਿਸਟਰ ਨੂੰ ਕੰਟਰਡਿਕਟ ਨਹੀਂ ਕਰ ਰਿਹਾ। ਠੀਕ ਹੈ ਜੀ। ਲੇਕਿਨ ਜ਼ਿੰਮੇਵਾਰੀ ਤਾਂ ਹੋਮ ਮਿਨਿਸਟਰ ਤੋਂ DGP ਦੀ ਬਣਦੀ ਹੈ ਯਾਰ। ਹਾਂਜੀ ਹਾਂਜੀ। ਉਹ ਖੁੱਲ ਕੇ ਆ ਕੇ ਦੱਸਣ ਕਿ ਵੀ ਨਹੀਂ ਕੀਤਾ। ਪਰ ਇਹ ਬਲੇ ਹੋ ਕੀ ਰਿਹਾ ਕਿ BJP ਹਮੇਸ਼ਾ ਹੀ ਫਾਇਦਾ ਚੱਕਦੀ ਹੈ ਕਮਿਊਨਲ। ਪੰਜਾਬ ਚ ਅਸੀਂ ਉਹਨਾਂ ਨੂੰ ਕਮਿਊਨਲ ਫਾਇਦਾ ਨਹੀਂ ਚੱਕਦੇ। ਮੈਂ ਇਹ ਸਵਾਲ ਪੁੱਛ ਰਿਹਾ ਸੀ ਕਿਤੇ ਵੀ ਇਹ ਤਾਂ ਨਹੀਂ ਇਹਦਾ ਹੁਣ ਜਿਹੜਾ ਇੰਪੈਕਟ ਡਿਵਾਈਡ। ਦੇਖੋ ਹਾਂਜੀ, ਉਹਨਾਂ ਦਾ ਇਰਾਦਾ ਜੋ ਮਰਜ਼ੀ ਹੋਵੇ, ਸਾਨੂੰ ਕਲੈਰਿਟੀ ਦੇਣੀ ਚਾਹੀਦੀ, ਸਾਨੂੰ ਕਲੈਰਿਟੀ ਚਾਹੀਦੀ ਨੇ। ਤੇ ਇੱਕ ਹੋਰ ਵੀ ਇਹ ਵੀ ਉਹ ਜਿਹੜੇ ਕਿਹਾ ਜਾ ਰਿਹਾ ਵੀ ਉਹਨਾਂ ਦੀ ਰੈਲੀ ਦਾ ਅਸਲ ਚ ਕਾਰਨ ਇਹ ਸੀ ਕਿ ਉਹਨਾਂ ਦੇ ਇਕੱਠ ਨਹੀਂ ਹੋਇਆ, ਤੇ ਇਸ ਕਰਕੇ ਉਹਦੀ ਹੋ ਗਈ, ਇਹਦਾ ਬਹਾਨਾ ਬਣਾਇਆ ਉਹਨਾਂ ਨੇ। ਮਤਲਬ ਇਹ ਇੱਧਰੋਂ ਦੇਖੋ, ਜਦੋਂ ਆਪਾਂ ਪ੍ਰੂਵ ਕਰਾਂਗੇ ਗੱਲਾਂ ਸਾਰੀਆਂ ਹੋਣਗੀਆਂ ਸਾਹਮਣੇ। ਪ੍ਰੂਵ ਕੱਲੇ ਕੋਈ ਉਹਨਾਂ ਦੀ ਏਜੰਸੀ ਥੋੜ੍ਹਾ ਨਾ ਕਰੇਗੀ, ਮੀਡੀਆ ਵਾਲੇ ਵੀ ਕਰਨਗੇ, ਪੰਜਾਬ ਦੇ ਲੋਕ ਵੀ ਕਰਨਗੇ। ਇਹਦਾ ਪੂਰਾ ਲੇਖਾ ਜੋਖਾ ਕਰਨਾ ਚਾਹੀਦਾ। ਬਿਲਕੁਲ ਗੱਲਾਂ ਦਰੁਸਤ ਨੇ ਕਿ ਕੁਰਸੀਆਂ ਖਾਲੀ ਹੈ, ਕੁਰਸੀਆਂ ਤਾਂ ਉਹਨਾਂ ਨੇ ਆਪ ਭਰਨੀਆਂ ਸੀ, ਉਹ ਅਸੀਂ ਨੀ ਭਰਦੇ, ਕਾਂਗਰਸ ਨੇ ਜਾਂ ਹੋਮ ਮਿਨਿਸਟਰ ਨੇ ਨਹੀਂ ਭਰਨੀਆਂ ਹੁੰਦੀਆਂ। ਪਰ ਉਹ ਕੀ ਉਹ ਮਸਲਾ ਵੱਖਰਾ ਸੀ ਤੇ ਵੱਖਰਾ ਦੋ, ਇਹ ਮਸਲੇ ਦੋ ਆ, ਕਿਉਂਕਿ ਉਹਦਾ ਉਹਨਾਂ ਦੀ ਉਹਨਾਂ ਨੇ ਜੇ ਸਾਨੂੰ ਜਾਲ ਚ ਫਸਾਇਆ ਤੇ ਜੇ ਅਸੀਂ ਪੂਰਾ ਪਹਿਲਾਂ ਤੋਂ ਗੌਰ ਕੀਤਾ ਹੁੰਦਾ ਅਸੀਂ ਫਸਦੇ ਨਹੀਂ ਸੀ। ਬਿਲਕੁਲ ਠੀਕ ਹੈ, ਸਾਡੇ ਤੋਂ ਉਂਗਲ ਨਹੀਂ ਚੱਕ ਸਕਦੇ ਸੀ ਜੇ ਅਸੀਂ ਮੀਟਿੰਗ ਹੋਮ ਮਿਨਿਸਟਰ ਨੇ ਆਪਣੇ ਢੰਗ ਨਾਲ ਲਈਆਂ ਹੁੰਦੀਆਂ। ਮਤਲਬ ਮੈਨੂੰ ਐਂ ਤਾਂ ਵੀ ਕਿਤੇ ਉਹਨਾਂ ਦੀ ਇਹ ਗੱਲ ਢੱਕੀ ਗਈ ਜਾਂ ਉਹਨਾਂ ਦੇ ਰੌਲੇ ਗੱਲ ਚ ਪਈ, ਅਦਰਵਾਈਜ਼ ਉਹਨਾਂ ਦਾ ਵੈਸੇ ਇਹ ਤਾਂ ਪਤਾ ਨਹੀਂ ਕੀ ਹੋਊਗਾ, ਬਟ ਦੇ ਆਰ ਟਰਾਇੰਗ ਟੂ ਕਵਰ ਅਪ। ਹਾਂਜੀ ਠੀਕ ਹੈ ਜੀ, ਬਹੁਤ ਮਿਹਰਬਾਨੀ ਰਾਣਾ ਜੀ।